ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਜਾਨੀ ਕਿ ਹਰਵਿੰਦਰ ਜੱਸੋਵਾਲ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅਤੇ ਅਸੀਂ ਅੱਜ ਤੁਹਾਨੂੰ ਪ੍ਰੋਗਰਾਮ ਬੇਵਾਕ ਗੱਲਾਂ ਦੇ ਵਿੱਚ ਗੱਲ ਕਰਨ ਜਾ ਰਹੇ ਹਾਂ ਕਰਤਾਰਪੁਰ ਸਾਹਿਬ ਦੇ ਲਾਂਘੇ ਦੀ। ਅਤੇ ਮੇਰੇ ਨਾਲ ਨੇ ਜਿਹੜੇ ਸਾਥ ਦੇ ਰਹੇ ਨੇ ਸਰਦਾਰ ਨਾਮਦੇਵ ਸਿੰਘ ਸਿੱਧੂ ਜੀ। ਸਿੱਧੂ ਸਾਹਿਬ, ਤੁਹਾਡਾ ਇੱਥੇ ਆਉਣ 'ਤੇ ਦਿਲ ਦੀਆਂ ਗਹਿਰਾਈਆਂ ਤੋਂ ਅਸੀਂ ਸਵਾਗਤ ਕਰਦੇ ਹਾਂ। ਪੰਜਾਬ ਦੇ ਅਤੇ ਸਾਰੇ ਦੁਨੀਆਂ ਦੇ ਇਨਸਾਫ ਪਸੰਦ ਲੋਕਾਂ ਨੂੰ ਜਿਹੜੇ ਕਿਸੇ ਵੀ ਅਕੀਦੇ ਦੇ ਵਿੱਚ ਵਿਸ਼ਵਾਸ ਰੱਖਦੇ ਆ, ਮੈਂ ਆਪਣੇ ਦਿਲੋਂ ਤਹਿ ਦਿਲੋਂ ਇਸ ਪ੍ਰੋਗਰਾਮ ਰਾਹੀਂ ਧੰਨਵਾਦ ਕਰਦਾ ਅਤੇ ਮੇਰੇ ਵੱਲੋਂ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਸਿੱਧੂ ਸਾਹਿਬ, ਗੱਲ ਕਰ ਰਹੇ ਹਾਂ ਆਪਾਂ ਕਰਤਾਰਪੁਰ ਸਾਹਿਬ ਦੇ ਲਾਂਘੇ ਦੀ, ਜਿਹੜਾ ਕਿ ਪਾਕਿਸਤਾਨ ਨੇ ਸਾਨੂੰ ਉੱਥੇ ਜਾਣ ਦੀ ਇਜਾਜ਼ਤ ਦਿੱਤੀ ਆ। ਅਤੇ ਉੱਥੇ ਤਰ੍ਹਾਂ ਤਰ੍ਹਾਂ ਦੀਆਂ ਹਵਾਵਾਂ ਉੱਡ ਰਹੀਆਂ ਨੇ ਅਤੇ ਸਾਰੀਆਂ ਪਾਰਟੀਆਂ ਆਪਦਾ 86 ਲਾਹਾ ਲੈਣ ਨੂੰ ਕੰਨੀ ਆਪਦਾ ਪੈਰਾਂ ਭਾਰ ਹੋਈਆਂ ਫਿਰ ਰਹੀਆਂ ਨੇ। ਹਰ ਇੱਕ ਪਾਰਟੀ ਚਾਹੁੰਦੀ ਹੈ ਕਿ ਇਹਦਾ ਲਾਹਾ ਜਿਹੜਾ ਅਸੀਂ ਲੈ ਚੱਲੀਏ ਅਤੇ ਇਹਦਾ ਲਾਹਾ ਜਿਹੜਾ ਅਸੀਂ ਲੈ ਚੱਲੀਏ, ਪਰ ਅਸਲ ਲਾਹਾ ਜਿਹੜਾ ਉਹ ਕਿਸ ਨੂੰ ਜਾ ਰਿਹਾ ਉੱਥੋਂ ਦਾ? ਅਸਲ ਲਾਹਾ, ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਜੀ, ਅਸਲ ਲਾਹਾ ਜਾਂਦਾ ਸਿੱਖ ਸੰਗਤ ਨੂੰ। ਜੇ ਸਿੱਖ ਸੰਗਤਾਂ ਦੀ ਉੱਧਰ ਤੰਗ ਹੀ ਨਾ ਹੁੰਦੀ ਤਾਂ ਇਸ ਵੱਲ ਕੋਈ ਸਟੈਪ ਹੀ ਨਹੀਂ ਸੀ ਚੱਕਦਾ। ਦੂਜੀ ਗੱਲ, ਅਰਦਾਸ ਦੇ ਵਿੱਚ ਸ਼ਾਮਿਲ ਕਰਨ ਵਾਲੇ ਜਿਵੇਂ ਜਥੇਦਾਰ ਕੁਲਦੀਪ ਸਿੰਘ ਵਡਾਲਾ ਸੀ, ਉਹਨਾਂ ਨੂੰ ਇਹ ਜਾਂਦਾ ਹੈ। ਤੀਜੀ ਗੱਲ ਇਹ ਹੈ, ਜਿਹੜੀਆਂ ਸਮੇਂ ਦੀਆਂ ਸਰਕਾਰਾਂ ਨੇ, ਇਹ ਕੋਈ ਸਰਕਾਰ ਜਿਹੜੀ ਪੋਲੀਟੀਕਲ ਪਾਰਟੀ ਆ ਕੋਈ ਨਹੀਂ ਚਾਹੁੰਦੀ ਹੁੰਦੀ ਵੀ ਇਹ ਲੋਕਾਂ ਦਾ ਮਿਲਵਰਤਨ ਹੋਵੇ। ਜੇ ਲੋਕਾਂ ਦਾ ਮਿਲਵਰਤਨ ਹੋਊ, ਇਹਨਾਂ ਨੂੰ ਕਿਸੇ ਨੇ ਘਾਹ ਨਹੀਂ ਪਾਉਣਾ, ਚਾਹੇ ਹਿੰਦੁਸਤਾਨ ਦੀ ਸਰਕਾਰ ਰਹੀ ਹੈ ਪਹਿਲਾਂ, ਚਾਹੇ ਪਾਕਿਸਤਾਨ ਦੀ ਸਰਕਾਰ ਰਹੀ ਹੈ। ਦੋਨਾਂ ਸਰਕਾਰਾਂ ਨੇ ਪੰਜਾਬ ਨੂੰ ਕਲਚਰਲ ਤੌਰ 'ਤੇ ਵੀ ਕਤਲ ਕੀਤਾ ਸੀ ਜੀ, ਅਤੇ ਪੰਜਾਬ ਦੀਆਂ ਜਿਹੜੀਆਂ ਧਾਰਮਿਕ ਅਕੀਦੇ ਸੀਗੇ ਉਹਨਾਂ ਨੂੰ ਵੀ ਛਿੱਕੇ ਦੇ ਉੱਤੇ ਟੰਗ ਕੇ ਇੱਕ ਵੱਖਵਾਦ ਦਾ ਪਾਠ ਹੀ ਪੜ੍ਹਾਇਆ ਸੀ। ਪਾਕਿਸਤਾਨ ਵਾਲਿਆਂ ਨੇ ਵੀ ਵੱਖਵਾਦ ਦਾ ਪਾਠ ਪੜ੍ਹਾਇਆ ਅਤੇ ਹਿੰਦੁਸਤਾਨ ਵਾਲਿਆਂ ਨੇ ਵੀ ਪਾਠ ਪੜ੍ਹਾਇਆ। ਕਾਂਗਰਸ ਸਰਕਾਰ ਨੇ ਸਿੱਖਾਂ ਦੀ ਦੁਸ਼ਮਣ ਜਮਾਤ ਸੀ, ਜਿਹੜੇ ਅਕਾਲੀ ਦਲ ਸੀ ਉਹਨੇ ਰੋਟੀਆਂ ਸੇਕੀਆਂ 1984 ਦੇ ਦੰਗਿਆਂ 'ਤੇ। ਭਾਰਤੀ ਜਨਤਾ ਪਾਰਟੀ, ਉਹ ਕਿਸੇ ਤੋਂ ਪਿੱਛੇ ਨਹੀਂ ਹੈ, ਉਹ ਵੀ ਰੋਟੀਆਂ ਸੇਕ ਰਹੀ ਹੈ, ਉਹ ਵੀ ਅਕਾਲੀਆਂ ਨੂੰ ਮੋਹਰਾ ਬਣਾ ਕੇ, ਜਦੋਂ ਕਿ ਦੋਨਾਂ ਦੇ ਅਕੀਦੇ ਦੋਨਾਂ ਦੇ ਵੱਖੋ ਵੱਖਰੇ ਹੈ। ਦੋਨੇ ਨਹੀਂ ਚਾਹੁੰਦੇ, ਨਾ ਅਕਾਲੀ ਦਲ ਚਾਹੇ ਨਾ ਕਾਂਗਰਸ ਚਾਹੇ, ਪੰਜਾਬ ਦੇ ਵਿੱਚ ਵੀ ਲੋਕ ਜਾਗਰੂਕ ਹੋਣ। ਪਾਕਿਸਤਾਨ ਦੇ ਪੰਜਾਬ ਦੇ ਲੋਕ ਹਿੰਦੁਸਤਾਨ ਦੇ ਪੰਜਾਬ ਦੇ ਲੋਕਾਂ ਨਾਲ ਭਾਈਚਾਰਾ ਰੱਖਣ, ਇਹ ਦੋਨੇ ਨਹੀਂ ਚਾਹੁੰਦੇ। ਬੀਜੇਪੀ ਤਾਂ ਬਿਲਕੁਲ ਹੀ ਨਹੀਂ ਚਾਹੁੰਦੀ, ਇਹ ਤਾਂ ਚਾਹੁੰਦੀ ਇਹ ਹੈ ਵੀ ਇਸ ਲੈਂਡ ਦੇ ਉੱਤੇ ਜਿਵੇਂ ਅਸੀਂ ਬਾਕੀ ਦੇ ਸਾਰੇ ਧਰਮਾਂ ਦੇ ਲੋਕ ਜਿਵੇਂ ਕਿਰਾਏਦਾਰ ਹੋ। ਸਿੱਧੂ ਸਾਹਿਬ, ਮੈਂ ਤੁਹਾਨੂੰ ਵਿੱਚੋਂ ਰੋਕ ਰਿਹਾ, ਗੱਲ ਇੱਦਾਂ ਦੀ ਆ ਵੀ ਜਦੋਂ ਇਸ ਲਾਂਘੇ ਦੀ ਗੱਲ ਚੱਲੀ ਸੀ, ਤੁਹਾਡੇ ਯਾਦ ਹੋਵੇ ਇਮਰਾਨ ਖਾਨ ਦੀ ਪਾਰਟੀ ਜਦੋਂ ਪਾਕਿਸਤਾਨ ਜਿੱਤੀ ਦੀ ਸੀ, ਉਹਨੇ ਵਜ਼ੀਰੇ ਆਜ਼ਮ ਦੀ ਜਿਹੜੀ ਆਪਦੀ ਸਹੁੰ ਚੁੱਕ ਸਮਾਗਮ ਕੀਤਾ ਸੀ, ਉਹਦੇ ਵਿੱਚ ਸਿੱਧੂ ਨੂੰ, ਨਵਜੋਤ ਸਿੰਘ ਸਿੱਧੂ ਹੋਰਾਂ ਨੂੰ ਸੁਨੇਹਾ ਭੇਜਿਆ ਗਿਆ ਸੀ ਮਹਿਮਾਨ ਤੌਰ 'ਤੇ, ਉੱਥੇ ਗਏ ਸੀ। ਉਹਨਾਂ ਨੇ ਇੱਕ ਜਨਰਲ ਬਾਜਵਾ ਨੂੰ ਜੱਫੀ ਪਾਈ ਸੀ ਜਿਹਦੀ ਬੜੀ ਜ਼ੋਰਾਂ ਸ਼ੋਰਾਂ ਨਾਲ ਇੱਕ ਚਰਚਾ ਹੋਈ ਸੀ ਉਹ, ਪਰ ਅੱਜ ਉਹ ਚਰਚਾ ਦੁਬਾਰੇ ਕਿਉਂ ਨਹੀਂ ਉੱਠੀ? ਜਿਹੜੀ ਚਰਚਾ ਵਾਲੀ ਗੱਲ ਹੈ, ਉਹ ਵਾਜਪਾਈ ਵੀ ਜਾ ਕੇ ਜੱਫੀਆਂ ਪਾ ਕੇ ਆਇਆ, ਉਦੋਂ ਨਹੀਂ ਉੱਠੀ ਜਦੋਂ ਅੱਤਵਾਦੀਆਂ ਨੂੰ ਅਫਗਾਨਿਸਤਾਨ ਦੇ ਵਿੱਚ ਇਹ ਬੀਜੇਪੀ ਵਾਲੀ ਸਰਕਾਰ ਜਿਹੜੀ ਆ ਕੰਧਾਰ ਛੱਡ ਕੇ ਆਈ ਹੈ, ਉਹਦੀ ਜੱਫੀਆਂ ਦੀ ਗੱਲ ਨਹੀਂ ਇਹ ਕਰਦੇ। ਉੱਧਰ ਜਾ ਕੇ ਹਾਲਾਂਕਿ ਉਹਨਾਂ ਨੇ ਅੱਤਵਾਦ ਦਾ ਚਾਰਜ ਸੰਭਾਲ ਲਿਆ, ਅੱਤਵਾਦ ਪੈਦਾ ਕਰੀ ਜਾਂਦੇ ਆ। ਅੱਛਾ, ਜਦੋਂ ਮੋਦੀ ਜਾ ਕੇ ਚੁੱਪ ਕਰਕੇ ਬਿਨਾਂ ਦੇਸ਼ ਨੂੰ ਦੱਸੇ ਤੋਂ ਜਾ ਕੇ ਪਾਕਿਸਤਾਨ ਦੇ ਵਿੱਚ ਜਾ ਕੇ ਉੱਤਰ ਗਿਆ ਅਤੇ ਬਿਰਿਆਨੀਆਂ ਖਾ ਕੇ ਆਇਆ ਨਵਾਜ਼ ਸ਼ਰੀਫ ਨਾਲ, ਉਹਦੀ ਗੱਲ ਨਹੀਂ ਕਰਦੇ? ਇਹ ਜਦੋਂ ਜਿਹੜੀ ਕਾਂਗਰਸ ਸਰਕਾਰ ਸੀ ਉਹਨਾਂ ਨੇ ਪਰਵੇਜ਼ ਇਲਾਹੀ ਨੂੰ ਇੱਥੇ ਸੱਦ ਕੇ ਪਟਿਆਲਾ ਦੇ ਵਿੱਚ ਖੇਡਾਂ ਕਰਾਈਆਂ, ਉਹਦੀ ਜੱਫੀ ਦੀ ਗੱਲ ਨਹੀਂ ਕਰਦੇ? ਜਦੋਂ ਜਿਹੜਾ ਬਾਦਲ ਸਾਹਿਬ ਸੀਗਾ ਉੱਧਰੋਂ ਜਾ ਕੇ ਭੇਡੂ ਲੈ ਕੇ ਆਇਆ, ਉਹਦੀ ਗੱਲ ਨਹੀਂ ਕਰਦੇ? ਇਹ ISI ਦੀਆਂ ਗੱਲਾਂ ਕਰਦੇ ਆ। ਜਦੋਂ ਵੀ ਕੋਈ ਭਾਰਤੀ ਪ੍ਰਧਾਨ ਮੰਤਰੀ ਜਾਂਦਾ, ਕੋਈ ਮੁੱਖ ਮੰਤਰੀ ਗਿਆ ਉੱਥੇ, ਪਾਕਿਸਤਾਨ ਦੀ ਆਰਮੀ ਆਪਾਂ ਕਹਿੰਦੇ ਹਾਂ ISI ਦੇ ਮੁਤਾਬਕ ਕੰਮ ਕਰਦੀ ਹੈ। ਪਾਕਿਸਤਾਨ ਦੀ ISI ਨੇ ਇਹਨਾਂ ਨੂੰ ਸੁਰੱਖਿਆ ਪ੍ਰਦਾਨ ਕੀਤੀ ਹੈ ਸਾਰਿਆਂ ਨੂੰ, ਇਹ ਕਿਉਂ ਜਾਂਦੇ ਆ ਉੱਧਰ? ਇਹਨੂੰ ਤਾਂ ਜਿਹੜਾ ਸਿੱਧੂ ਹੈ, ਜੇ ਸਿੱਧੂ ਨੇ ਜੱਫੀ ਪਾ ਲਈ, ਜੱਫੀ ਪਾ ਕੇ ਲਾਂਘਾ ਖੁੱਲ੍ਹ ਗਿਆ, ਇਹਦੇ ਨਾਲ ਕੀ ਮਾੜੀ ਗੱਲ ਕਰਤੀ? ਸਿੱਧੂ ਨੇ ਕਿਤੇ ISI ਦੀ ਜਮਾਤ ਦੇ ਵਿੱਚ ਤਾਂ ਨਹੀਂ ਜਾ ਕੇ ਉਹ ਕੀਤਾ? ਮੈਂ ਸਿੱਧੂ ਦੀ ਪੋਲੀਟਿਕਸ ਅਤੇ ਹੁਣ ਤੱਕ ਉਹਦੇ ਮੇਰੇ ਨਾਲੋਂ ਵੱਖ ਵਿਚਾਰ ਸੀ ਜੀ, ਪੋਲੀਟਿਕਸ ਤੇ ਅਜੇ ਵੀ ਮੇਰੇ ਵੱਖ ਵਿਚਾਰ ਹੋਣਗੇ ਉਹਦੇ ਨਾਲ ਜੀ, ਪਰ ਜੋ ਸਿੱਧੂ ਨੇ ਇਹ ਕੰਮ ਕੀਤਾ, ਜੇ ਸਿੱਧੂ ਨਾ ਹੁੰਦਾ ਤੇ ਕਿਸੇ ਪ੍ਰਧਾਨ ਮੰਤਰੀ ਨੇ ਇਸ ਲਾਂਘੇ ਵੱਲ ਧਿਆਨ ਨਹੀਂ ਸੀ ਦੇਣਾ। ਪਹਿਲਾਂ 70 ਸਾਲ ਪ੍ਰਧਾਨ ਮੰਤਰੀ ਬਣੇ ਰਹੇ ਆ ਪਾਕਿਸਤਾਨ ਦੇ,
ਉਹਨਾਂ ਨੇ ਕਿਸੇ ਨੇ ਧਿਆਨ ਨਹੀਂ ਦਿੱਤਾ। ਤੇ ਜੇ ਇਮਰਾਨ ਖਾਨ ਆਇਆ, ਇਮਰਾਨ ਖਾਨ ਦੀ ਤੇ ਸਿੱਧੂ ਦੀ ਦੋਨਾਂ ਧਿਰਾਂ ਦੀ ਦੋਸਤੀ ਨੇ ਜੇ ਦੋਨਾਂ ਪੰਜਾਬ ਨੂੰ ਇਕੱਠਾ ਕਰਤਾ, ਮਾਵਾਂ ਦੇ ਪੁੱਤ ਮਰਨੋਂ ਹਟ ਗਏ ਉੱਥੇ ਜਾਂ ਮਰਨੋਂ ਹਟਣਗੇ ਆਪਸੀ ਜਿਹੜਾ ਹੈ ਖਲੂਸ ਦੇ ਨਾਲ, ਆਪਸੀ ਭਾਈਚਾਰੇ ਦੇ ਨਾਲ, ਤੇ ਇਹਨਾਂ ਨੂੰ ਘਾਟਾ ਕਾਹਦਾ? ਇਹਨਾਂ ਨੂੰ ਘਾਟਾ ਇਸੇ ਗੱਲ ਦਾ ਹੈ ਵੀ ਇਹਨਾਂ ਦੀ ਕਿਸੇ ਨੇ ਸੋਚ ਨੂੰ ਪੱਠੇ ਨਹੀਂ ਪਾਏ, ਇਹਨਾਂ ਨੂੰ ਮਜਬੂਰੀ 'ਚ ਲਾਂਘਾ ਖੋਲ੍ਹਣਾ ਪਿਆ। ਅਸੀਂ ਕਹਿੰਦੇ ਹਾਂ ਵੀ ਮੋਦੀ ਦਾ ਧੰਨਵਾਦ, ਨਵਜੋਤ ਸਿੰਘ ਨੇ ਵੀ ਕਿਹਾ ਮੋਦੀ ਦਾ ਧੰਨਵਾਦ, ਲੇਕਿਨ ਗੱਲ ਇਹ ਹੈ ਵੀ ਸਾਡੀ ਹੱਦ ਹੈ ਜਿਹੜੀ ਪਾਕਿਸਤਾਨ ਤੱਕ ਹੈ, ਇੰਡੀਆ ਦੇ ਕਿਸੇ ਵੀ ਸਿਟੀਜ਼ਨ ਨੂੰ ਉੱਥੇ ਤੱਕ ਜਾਣ ਦਾ ਅਧਿਕਾਰ ਹੈ। ਮੂਹਰੋਂ ਜਿਹੜਾ ਗੁਆਂਢੀ ਦੇਸ਼ ਹੈਗਾ ਉਹ ਬੂਹਾ ਲਾਈ ਬੈਠਾ ਹੈ, ਜਿਹੜਾ ਬੂਹਾ ਖੋਲ੍ਹਦਾ ਹੈ ਜੀਆਇਆ ਕਰਦਾ ਹੈ, ਅਸੀਂ ਉਹਦਾ ਦਿਲੋਂ ਧੰਨਵਾਦ ਕਰਾਂਗੇ, ਚਾਹੇ ਇਮਰਾਨ ਖਾਨ ਹੈ। ਜੇ ਅਜਮੇਰ ਸ਼ਰੀਫ ਵਾਸਤੇ ਇਹ ਲਾਂਘਾ ਖੋਲ੍ਹਦਾ ਮੋਦੀ ਤਾਂ ਪਾਕਿਸਤਾਨ ਵਾਲਿਆਂ ਨੂੰ ਧੰਨਵਾਦ ਕਰਨਾ ਚਾਹੀਦਾ, ਜੇ ਸਾਡੇ ਵਾਸਤੇ ਉਹਨਾਂ ਨੇ ਲਾਂਘਾ ਦਿੱਤਾ ਹੈਗਾ ਤੇ ਅਸੀਂ ਉਹਦਾ ਜਿਹੜਾ ਇਮਰਾਨ ਖਾਨ ਹੈ ਉਹਦਾ ਵੀ ਧੰਨਵਾਦ ਕਰਾਂਗੇ। ਇੱਕ ਜੱਫੀ ਦੀ ਥਾਂ ਤੇ 100 ਜੱਫੀਆਂ ਪਾਵਾਂਗੇ ਜੇ ਸਾਡੇ ਜਵਾਨ ਮਰਨੋਂ ਹਟ ਜਾਣ ਹੱਦਾਂ ਦੇ ਉੱਤੇ। ਇਹ ਜਿਹੜੀ ਸਰਕਾਰ ਹੈ ਇਹਨਾਂ ਨੇ ਤਾਂ ਪੋਲੀਟੀਕਲ ਪਾਰਟੀਆਂ, ਇਹਨਾਂ ਨੇ ਤਾਂ ਰੋਟੀਆਂ ਸੇਕਣੀਆਂ ਆਪਦੀਆਂ। ਜਿਹੜੀ ਕਿ 70 ਸਾਲ ਦੀ ਸਿੱਧੂ ਸਾਹਿਬ ਜਿਹੜੀ ਪਹਿਲ ਹੋਈ ਆ, ਇਹ ਪਹਿਲ ਹੋਈ ਆ, ਅਸੀਂ ਉਹਨਾਂ ਵੱਲ ਹੱਥ ਵਧਾਇਆ ਤੇ ਉਹਨਾਂ ਨੇ ਸਾਡੇ ਨਾਲ ਹੱਥ ਮਿਲਾਇਆ। ਅਸੀਂ ਇੱਕ ਕਦਮ ਚੱਲੇ, ਉਹ ਦੋ ਕਦਮ ਚੱਲੇ, ਅਸੀਂ ਉਹਨਾਂ ਦੇ ਦੋ ਕਦਮਾਂ ਦੀ ਸਰਾਹਣਾ ਕਰਦੇ ਹਾਂ। ਜਿਹੜਾ ਅਸੀਂ ਇੱਕ ਕਦਮ ਚੱਲੇ ਹਾਂ, ਅਸੀਂ ਚਾਹੇ ਮਜਬੂਰੀ 'ਚ ਗਏ ਇਹ, ਚਾਹੇ ਜਿਵੇਂ ਮਰਜ਼ੀ ਇਹਨਾਂ ਨੇ ਲਾਂਘਾ ਖੋਲ੍ਹਿਆ, ਅਸੀਂ ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਜਿਹੜਾ ਇਹ ਇਹਨਾਂ ਨੇ ਨਾਪ ਤੋਲ ਕੇ ਗੱਲ ਕੀਤੀ ਹੈ ਮੋਦੀ ਦੀ, ਅਸੀਂ ਉਹਦਾ ਵੀ ਉਹਨੇ ਇੱਕ ਭਾਸ਼ਣ ਦਾ ਅਸੀਂ ਧੰਨਵਾਦ ਕਰਦੇ ਹਾਂ। ਅੱਗੇ ਪਿੱਛੇ ਉਹ ਜਿਹੋ ਜਿਹਾ ਮਰਜ਼ੀ ਭਾਸ਼ਣ ਦਿੰਦਾ, ਝੂਠ ਮਾਰਦਾ, ਤੂਫਾਨ ਮਾਰਦਾ, ਸਾਨੂੰ ਇਸ ਨਾਲ ਕੋਈ ਨਹੀਂ, ਪਰ ਜਿਹੜਾ ਉਹਨੇ ਇਸ ਮੌਕੇ 'ਤੇ ਕਰਤਾਰਪੁਰ ਦੇ ਮੌਕੇ 'ਤੇ ਜਿਹੜਾ ਭਾਸ਼ਣ ਦਿੱਤਾ ਹੈ ਉਹ ਉਹਨੇ ਠੀਕ ਨਵਿਆਂ ਤੋਂ ਲਿਆ ਦਿੱਤਾ। ਬੇਸ਼ੱਕ ਵਿੱਚ ਦੀ ਉਹ ਇੱਕ ਚਕਚੁੰਦਰ ਜੀ ਛੱਡ ਗਿਆ ਸੀਗਾ ਵੀ ਕਸ਼ਮੀਰ ਦੇ ਸਿੱਖਾਂ ਦਾ ਬੜਾ ਫਾਇਦਾ ਹੋ ਗਿਆ। ਕਸ਼ਮੀਰ ਦੇ ਸਿੱਖਾਂ ਦਾ ਤਾਂ ਪਹਿਲਾਂ ਵੀ ਇੰਡੀਅਨ ਸੀਗੇ, ਉਹ ਹੁਣ ਵੀ ਇੰਡੀਅਨ ਹੈ, ਕਸ਼ਮੀਰੀ ਵੀ ਪਹਿਲਾਂ ਵੀ ਇੰਡੀਅਨ ਸੀ ਹੁਣ ਵੀ ਇੰਡੀਅਨ ਹੈ, ਉਹਨਾਂ 'ਚ ਕੋਈ ਫਰਕ ਨਹੀਂ ਹੈ। 370 ਦਾ ਮਸਲਾ ਅਲੱਗ ਹੈ। ਮੈਂ ਤੁਹਾਨੂੰ ਇੱਥੇ ਰੋਕਣ ਲੱਗਿਆ, ਸਿੱਧੂ ਸਾਹਿਬ ਬਹੁਤ ਲੋਕ ਕਹਿ ਰਹੇ ਨੇ, ਲੋਕਾਂ ਦੀ ਆਵਾਜ਼ ਵੀ ਜਿਹੜੀ ਧਾਰਾ 370 ਤੋੜੀ ਗਈ ਆ ਉੱਥੇ, ਉਹ ਕਿਤੇ ਨਾ ਕਿਤੇ ਲਾਂਘੇ ਨੂੰ ਨੁਕਸਾਨ ਪਹੁੰਚਾਉਣ ਦੀ ਗੱਲ ਹੋਈ ਆ ਵੀ ਲਾਂਘਾ ਜੇ ਬੰਦ ਹੋ ਜੇ, ਪਰ ਉਹ ਲਾਂਘਾ ਉਸ ਗੁਰੂ ਦੀ ਕਿਰਪਾ ਨਾਲ, ਬਾਬੇ ਨਾਨਕ ਦੀ ਕਿਰਪਾ ਨਾਲ ਨਹੀਂ ਬੰਦ ਹੋਇਆ। ਉਹ ਲਾਂਘਾ ਇੱਕ ਦਿਲਾਂ ਦਾ ਸੁਮੇਲ ਕਰ ਗਿਆ, ਖੁੱਲ੍ਹ ਗਿਆ, ਉਹ ਸਮਾਂ ਆਇਆ ਅਤੇ ਉਹਨਾਂ ਨੇ ਖੋਲ੍ਹ ਦਿੱਤਾ। ਅਤੇ ਤੁਸੀਂ ਕੀ ਚਾਹ ਕੀ ਉਹ ਸਮਝਦੇ ਹੋ ਵੀ ਜਿਹੜੀ ਉਹ 370 ਤੋਰੀ ਗਈ ਆ, ਕਿ ਉਹ ਵਾਕਈ ਇਸ ਗੱਲ ਦੇ ਪੱਖੋਂ ਆ ਕਿ ਉਹਨਾਂ ਦੀ ਕੋਈ ਅਲੱਗ ਭਾਸ਼ਾ ਸੀ ਵੀ ਜਿਹਦੇ ਕਰਕੇ ਉਹਨਾਂ ਨੂੰ ਤੋੜਨਾ ਪਿਆ, ਮਜਬੂਰੀ ਸੀ ਕੋਈ? ਦੇਖੋ ਜੀ, ਇਹਦੇ ਵਿੱਚ ਇੱਕ ਤਾਂ ਬੀਜੇਪੀ ਨੇ ਪਹਿਲਾਂ ਹੀ ਕਿਹਾ ਸੀ ਅਸੀਂ 370 ਤਾਰਾ ਹਟਾਵਾਂਗੇ ਜੀ, ਪਰ ਜਿਹੜੇ ਮੌਕੇ 'ਤੇ ਹਟਾਈ ਗਈ, ਇਹ ਮੌਕੇ ਦੀ ਚੋਣ ਜਿਹੜੀ ਹੈਗੀ ਹੈ ਇਹ ਜ਼ਰੂਰ ਖੜਕਦੀ ਹੈ, ਇਹ ਜ਼ਰੂਰ ਇਹ ਲਾਂਘੇ ਨੂੰ ਰੋਕਣ ਵਾਲੀ ਗੱਲ ਲੱਗਦੀ ਹੈ ਵਿੱਚ ਵਿੱਚ ਕਿਤੇ ਕਿਤੇ। ਦੂਜੀ ਗੱਲ, ਜਿਹੜੀਆਂ ਇਸ ਤਰ੍ਹਾਂ ਦੇ ਧਾਰਮਿਕ ਅਕੀਦਿਆਂ ਦੇ ਵਿੱਚ ਜਿਹੜੇ ਸਾਡੇ ਮੋਹਰੀ ਬੰਦੇ ਹੈ ਜਿਨ੍ਹਾਂ ਨੂੰ ਸ਼੍ਰੇਅ ਦੇਣਾ ਬਣਦਾ ਹੈ, ਇਹਨਾਂ ਨੂੰ ਵੀ ਸ਼ਾਬਾਸ਼ ਕਹਿਣਾ ਚਾਹੀਦਾ ਹੈ। ਜੇ ਜਿਹੜਾ ਇਮਰਾਨ ਖਾਨ ਹੈ ਅਤੇ ਨਵਜੋਤ ਸਿੱਧੂ ਹੈ, ਇਹਨਾਂ ਦੀ ਦੋਨਾਂ ਦੀ ਪਹਿਲਕਦਮੀ ਦੇ ਨਾਲ ਇਹ ਲਾਂਘਾ ਖੁੱਲ੍ਹਿਆ ਹੈ ਤਾਂ ਇਹਦੇ ਵਿੱਚ ਮੋਦੀ ਦੀ ਕੁਰਸੀ ਨਹੀਂ ਜਾਂਦੀ। ਜੇ ਉਹ ਕਹਿ ਦਿੰਦਾ ਵੀ ਹਾਂ ਬਈ ਸ਼ਾਬਾਸ਼ ਇਹਨਾਂ ਨੇ ਦੋਨਾਂ ਨੇ ਵਧੀਆ ਕਰਤਾ, ਉਹ ਭਾਰਤ ਦਾ ਨਾਗਰਿਕ ਹੈ, ਉਹ ਸਾਡੇ ਗੁਆਂਢੀ ਦੇਸ਼ ਦਾ ਜੇ ਦੁਸ਼ਮਣੀ ਭੁਲਾਉਣੀ ਚਾਹੁੰਦਾ ਸਾਨੂੰ ਕੀ ਉਹ ਹੱਕ ਹੈ? ਇਮਰਾਨ ਖਾਨ ਨੇ ਅਜੇ ਤੱਕ ਜਦੋਂ ਦਾ ਬਣਿਆ ਅਜੇ ਤੱਕ ਉਹਨੇ ਇੱਕ ਵੀ ਕੜੱਤਨ ਭਰਿਆ ਉਹਨੇ ਲਾਂਘੇ ਦੇ ਬਾਰੇ ਜਾਂ ਹੋਰ ਬਾਰੇ ਬਿਆਨ ਨਹੀਂ ਦਿੱਤਾ। 550 ਮੁਸਲਮਾਨ ਉਹ ਲੈ ਕੇ ਦੂਜੇ ਪਾਸੇ ਭਾਰਤ ਦੀ ਸੰਗਤ ਨੂੰ ਜੀਆਇਆ ਕਹਿਣ ਵਾਸਤੇ ਉਹ ਤਿਆਰ ਸੀ। ਉਹਨੇ ਸਤਿਗੁਰੂ ਨਾਨਕ ਤੋਂ ਬਿਨਾਂ ਅਤੇ ਹੋਰ ਕਿਸੇ ਤੋਂ ਬਿਨਾਂ ਕਿਸੇ ਧਰਮ ਦੇ ਖਿਲਾਫ ਨਹੀਂ ਬੋਲਿਆ। ਅਸੀਂ ਉਹਨੂੰ ਮਾੜਾ ਨਹੀਂ ਕਹਾਂਗੇ। ਜਿਹੜਾ ਭਾਰਤ 'ਤੇ ਹਮਲੇ ਦੀ ਗੱਲ ਕਰੂ ਉਹਨੂੰ ਅਸੀਂ ਮਾੜਾ ਕਹਾਂਗੇ, ਪਰ ਜਿਹੜਾ ਭਾਰਤ ਨਾਲ ਸੁਹਿਰਦਤਾ ਦੀ ਗੱਲ ਕਰੂ ਉਹਨੂੰ ਅਸੀਂ ਚੰਗਾ ਕਹਾਂ। ਸਿੱਧੂ ਸਾਹਿਬ, ਉੱਥੇ ਇੱਕ ਹੋਰ ਗੱਲ ਹੋਈ ਆ ਆਪਦਾ ਕਰਤਾਰਪੁਰ ਸਾਹਿਬ ਜੀ, ਜਿਹੜੇ ਉੱਥੇ ਸਿਰਨੰਗੇ ਆਪਦੇ ਉਹਨਾਂ ਦੇ ਪੁਲਿਸ ਅਧਿਕਾਰੀ ਜਾਂ ਉਹਨਾਂ ਦੀ ਸੁਰੱਖਿਆ ਕਹਿ ਦਿਓ ਵੀ ਸੁਰੱਖਿਆ ਕਰਮਚਾਰੀ ਸੀ, ਕੁਛ ਸਿਰਨੰਗੇ ਸੀ, ਜਦੋਂ ਇਮਰਾਨ ਖਾਨ ਨੂੰ ਇਹ ਪਤਾ ਲੱਗਿਆ ਤਾਂ ਉਹਨੇ ਸਪੈਸ਼ਲ ਉੱਥੇ ਜਾ ਕੇ ਅਨਾਊਂਸਮੈਂਟ ਕਰਵਾਈ ਵੀ ਸਿੱਖਾਂ ਨੂੰ ਕਿਸੇ ਪੱਖੋਂ ਵੀ ਠੇਸ ਨਹੀਂ ਪਹੁੰਚਣੀ ਚਾਹੀਦੀ, ਜਿਹੜੇ ਅੰਦਰ ਬੰਦੇ ਨੇ ਉਹ ਆਪਦੇ ਜ਼ਿਆਦਾ ਸਿਰ ਢੱਕ ਲੈਣ, ਨਹੀਂ ਉਹਨਾਂ ਨੂੰ ਲਾਹੌਰ ਤੋਂ ਪਰੇ ਭੇਜ ਦਿੱਤਾ ਜਾਊਗਾ। ਇਹ ਬਹੁਤ ਅੱਛੀ ਗੱਲ ਕੀਤੀ ਹੈ, ਬਹੁਤ ਹੀ ਅੱਛੀ ਗੱਲ ਕੀਤੀ ਹੈ, ਕਿਸੇ ਧਾਰਮਿਕ ਕਿਤੇ ਨੂੰ ਖਿਆਲ ਦੇ ਵਿੱਚ ਰੱਖਣਾ। ਇਹ ਹੁਣ ਵੀ ਅਸੀਂ ਵੀ ਦੇਖਦੇ ਹਾਂ ਵੀ ਜਦੋਂ ਕੋਈ ਬਾਹਰੋਂ ਆਉਂਦੇ ਜਾਂਦੇ ਹੈਗੇ ਹੈ
ਇੱਥੇ ਇੱਕ ਵਾਰੀ ਮਹਾਰਾਣੀ ਆਈ ਸੀਗੀ ਇੰਗਲੈਂਡ ਦੀ, ਤੇ ਉਹ ਸਣੇ ਜਰਾਬਾਂ ਅੰਦਰ ਵੜ ਗਈ ਸੀ, ਤੇ ਸਾਨੂੰ ਇਹ ਕਹਿੰਦੇ ਵੀ ਜਰਾਬਾਂ ਲਾ ਕੇ ਜਾਓ ਅੰਦਰਲੇ ਪਾਸੇ, ਰੱਬ ਵਾਸਤੇ ਤਾਂ ਸਾਰੇ ਇੱਕੋ ਜਿਹੇ ਆ। ਹੁਣ ਟੋਪੀ ਪਾ ਕੇ ਅਸੀਂ ਕਹਿ ਦਿੰਦੇ ਹਾਂ ਗੁਰਦੁਆਰੇ 'ਚ ਨਹੀਂ ਵੜਨਾ। ਹੁਣ ਜਿਹੜਾ ਚਾਰਲਸ, ਪ੍ਰਿੰਸ ਚਾਰਲਸ ਆਇਆ ਹੈਗਾ, ਉਹਨੂੰ ਉਹ ਟੋਪੀ ਸਣੇ ਉਹਨੇ ਮੱਥਾ ਟੇਕਿਆ ਆ 2 ਦਿਨ ਪਹਿਲਾਂ। ਉਹਨੂੰ ਘੱਟੋ ਘੱਟ ਹਲੀਮੀ ਨਾਲ ਦੱਸਣਾ ਚਾਹੀਦਾ ਵੀ ਸਾਡਾ ਧਰਮ ਦਾ ਕਿੱਦਾਂ ਆਹ ਹੈਗਾ ਜੀ, ਸਾਨੂੰ ਇਸ ਤਰੀਕੇ ਦੇ ਨਾਲ ਇਹਦੇ ਵਿੱਚ ਸ਼੍ਰੋਮਣੀ ਕਮੇਟੀ ਜਿਹੜੀ ਹੈ ਸਰਾਸਰ ਜ਼ਿੰਮੇਵਾਰ ਹੈ। ਜਿਹੜੇ ਆਪਦੇ ਆਪ ਨੂੰ ਸਿੱਖ ਧਰਮ ਦੇ ਠੇਕੇਦਾਰ ਰਖਵਾਉਂਦੇ ਆ, ਉਹਨਾਂ ਨੂੰ ਇਹਨਾਂ ਗੱਲਾਂ ਦਾ ਖਿਆਲ ਰੱਖਣਾ ਚਾਹੀਦਾ। ਅਤੇ ਟੋਪੀ ਵਾਲੀ ਗੱਲ ਤੋਂ ਮੈਨੂੰ ਗੱਲ ਚੇਤੇ ਆ ਗਈ ਵੀ ਜਿਹੜੇ ਰੌਲਾ ਪਾਉਂਦੇ ਸੀ ਵੀ ਟੋਪੀਆਂ ਵਾਲੇ ਇੱਦਾਂ ਕਰਦੇ ਆ, ਟੋਪੀਆਂ ਵਾਲੇ ਇੱਦਾਂ ਕਰਦੇ ਆ, ਦਿੱਲੀ ਦੀ ਸੰਗਤ ਲਈ ਕੇਜਰੀਵਾਲ ਨੇ ਮੁੱਖ ਮੰਤਰੀ ਹੁੰਦੇ ਹੋਏ ਸੰਕੇਤ ਦਿੱਤੇ, ਉਹਨੇ ਸਾਫ਼ ਤੌਰ 'ਤੇ ਆਖਿਆ ਵੀ ਦਿੱਲੀ ਦੀ ਸੰਗਤ ਦੇ ਜਿਹੜੇ $20 ਨੇ ਉਹ ਸਰਕਾਰ ਆਪਣੇ ਪੱਲਿਓਂ ਭਰੂਗੀ, ਜਿਹੜਾ ਉੱਥੇ ਦਰਸ਼ਨਾਂ ਨੂੰ ਜਾਣਾ ਚਾਹੁੰਦਾ, ਅਤੇ ਦੂਜਾ ਉਹਨੂੰ ਟਰਾਂਸਪੋਰਟ ਦਾ ਜਿਹੜਾ ਟੋਟਲ ਖਰਚਾ ਜਾ ਉਹ ਇਹ ਆਪ ਉਠਾਊਗੀ ਸਰਕਾਰ, ਉਹ ਭਾਵੇਂ ਕਾ ਆਪਦਾ ਉਹ 'ਚ ਬੱਸ 'ਚ ਜਾਵੇ ਜਾਂ ਉਹ ਟ੍ਰੇਨ ਰਾਹੀਂ ਜਾਣ, ਡੇਰਾ ਬਾਬਾ ਨਾਨਕ ਤੱਕ ਜਿਹੜੇ ਅਪ ਡਾਊਨ ਹੋਊਗੀ ਆਉਣ ਜਾਣ ਦਾ ਉਹ ਵੀ ਕਿਰਾਇਆ ਉਹ ਕਹਿੰਦੇ ਅਸੀਂ ਆਪਣੇ ਪੱਲਿਓਂ ਦੇਵਾਂਗੇ। ਅਤੇ ਜਿਹੜੀ ਸਾਡੀਆਂ ਸਿੱਖਾਂ ਦੀਆਂ ਸੰਸਥਾਵਾਂ ਬਣੀਆਂ ਨੇ, ਸਿੱਖਾਂ ਨੂੰ ਸਾਂਭਦੀਆਂ ਨੇ, ਬੜੇ ਜ਼ੋਰ ਸ਼ੋਰ ਨਾਲ ਰੌਲਾ ਪਾਉਂਦੇ ਨੇ ਵੀ ਅਸੀਂ ਤੁਹਾਡੇ ਹੱਕਾਂ 'ਚ ਕਰਦੇ, ਉਹ ਕੀ ਕਰ ਰਹੀਆਂ ਨੇ, ਉਹ ਇੱਕ $20 ਨੂੰ ਲੈ ਕੇ ਇੱਕ ਮੁੱਦਾ ਬਣਾ ਰਹੀਆਂ ਨੇ। ਉਹ ਕਿਉਂ ਦਿੱਲੀ ਵਾਲੇ ਮਾਫ ਕਰ ਸਕਦੇ ਤਾਂ ਸਾਡੀ ਸ਼੍ਰੋਮਣੀ ਕਮੇਟੀ ਜਾਂ ਪੰਜਾਬ ਸਰਕਾਰ ਕਿਉਂ ਨਹੀਂ ਕਰ ਸਕਦੀ, ਜਦੋਂ ਕਿ ਸਾਡੇ ਤਾਂ ਸਿੱਖਾਂ 'ਤੇ ਨੇ ਸਾਰਾ ਕੁਛ।